بسم الله الرحمن الرحيم ياسين والقرآن الحكيم إنك لمن المرسلين على صراط مستقيم تنزيل العزيز الرحيم لتنذر قوما ما أنذر آباؤهم فهم غافلون. بسم الله الرحمن الرحيم تبارك الذي بيده الملك وهو على كل شيء قدير الذي خلق الموت والحياة ليبلوكم أيكم أحسن عملا وهو العزيز الغفور الذي خلق سبع سماوات طباقا ما ترى في خلق الرحمن من تفاوت فارجع البصر هل ترى من فطور ثم ارجع البصر كرتين ينقلب إليك البصر خاسئا وهو عسير ولقد زينا السماء الدنيا بمصابيح وجعلنا رجوما للشياطين وأعددنا لهم عذاب السعير وللذين كفروا بربهم عذاب جهنم وبئس المصير إذا ألقوا فيها سمعوا لها شهيقا وهي تفور. الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين آمين. يا إلهي تو پروردگار ہے مالک رازق ہے یا رب العالمين ان اللہ علی کل شیء قدیر تو ہر چیز پر قادر ہے تو ہی بخشنے والا ہے تو ہی رزق دینے والا ہے تو ہی سب کچھ ہے واللہ یرزق من یشاء بغیر حساب. یا الہی تو ہی رازق ہے پروردگار تو ہی بے حساب رزق دینے والا ہے یا رب العالمین میری عاجزی کو قبول فرما. صلی اللہ تعالی علی کلکی محمد و علی آلہ و صحابہ اجمعین برحمتک یا رحم الراحمین. بسم اللہ الرحمن الرحیم. السلام علیکم. پروردگار دی رحمتاں برکتاں تے نعمتاں نال اج دی ویڈیو دا آغاز کرنے ہیں. صبح صبح ناشتہ جڑا ہے نا جی او پکایا جا رہا ہے بچیاں نوں سکول بھیجن واسطے کیونکہ سکول جڑا ہے نا جلدی لگ جاندے نے تے ناشتہ جڑا ہے نا ساڈا تقریباً پورے پورے ٹائم تے ہی آ کے پکدا ہے. تقریباً 8:10-12 جڑے نا اس ٹائم ہو گئے نے تے 8:45 دے سکول جڑے نا او لگ جاندے نے تے بیگم صاحبہ جڑی ہے او صبح صبح ناشتے نوں پکا رہی ہے تے میں ذرا بچیاں نوں ویکھ لواں بھی بچے جڑے نا ہن کی کردے پے. وردی پاؤ. چلو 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 کپڑے پہن لو لیکن جاؤ تسی نا. اچھا روٹی آپ کو مل جاتی ہے یہ آپ پہنے پہنے رکھو پھر اس کو. کیا کر رہے ہو کیا کر رہے ہو؟ ہاں آج اپنے کپڑے کون سے والے پہنے ہوئے ہیں؟ یہ کیپ نہیں ٹھیک نا نا یہ کیپ نہیں ٹھیک ہے نا یہ خوبصورت نہیں لگ رہی. اس کو اتارنا ہے؟ نہ اتارو ابھی سردی ہے نہ اتارو بیٹے ابھی سردی ہے نا بات سنا کرو. بچے جڑے ہیں نا جی بڑے تے دوویں چلے گئے نا سکول تے میں تے فائزہ جڑے ہیں نا اسی دکان وچ بیٹھے کھیلتے پئے ہیں کیونکہ امی انی جڑی ہے او چولہے دا جڑا نا سارے سامان سمون جڑی ہے کچن دا مطلب جڑا ہوندا ہے نا او کنجدی پئی ہے تے اسی ایتھے بیٹھے نا آپس وچ جڑا نا گپاں ماردے پئے ہیں. ہاں بھائی فائزہ بیٹھے گپاں ماردے پئے ہیں نا. اج کا جناب جڑا نا موسم کی تھوڑا اپڈیٹ دینا تھوڑی دیر بعد کیونکہ باہر جا رہا نا میں نکلنا وا تو پھر کیونکہ ہوں میں ایزا فیضا نو چکیا ہوا تو اس وجہ تو میں باہر اینی زیادہ سردی چ لے کے نہیں نکلنا. یہ امی جڑی ہے وہ فارغ ہو جاتی ادھر کام تو آ کے جڑا نا پک کرے گی میرے کو تو اس تو بعد پھر جڑا نا میں کچھ معمول کا جڑا نا کام بھی کرنا ہے دکان کا تو اس تو علاوہ پھر جڑا نا باہر کی اپڈیٹ بھی تھوڑا جڑا نا وہ دینا ہے ایک انج تے اس تو بعد آ کے فیضہ نو جڑا نا او آ کے چاہ تے میں کوئی دکان دی جڑی نا صاف صفائی کر لواں تے اس تو علاوہ جڑا ہے اور جڑے کوئی کام من نکے وڈے او نے بوریاں وی لے کر کے دینی اے بوریاں وی ویلیاں کرنی نے تے او منجی بھی اج میں اپ نو اپڑاونی ہے او نہیں چاہن ہوندا پیا تے او ایویں پئی رہسی فیضہ تے اور سارے چوہے سارے اون دے ذہن وچ ہونا ہے بھی جڑا ہے اون دا کی اونوں دے کے کرنا ہے ہن میں اج اپ جا کے چاہ کے دے انہاں نے دونوں نے باقی سارے پیسے دے منے. چلو یہ تو جلدی نال کچا لانا اے موڑ آ کے موڑ اس بندے نو آ کے پک کر لا میرے کول. بیٹے ہاتھ نہیں ڈالتے اس طرح منہ میں بری بات بری بات بری بات بیٹے. بری بات بری بات بری بات
ਪਰੇਸ਼ਾਨ ਹੋ ਗਏ ਉਹ ਉਧਰੋਂ ਫਲੈਸ਼ ਲਾਈਟ ਤੋਂ ਅਸੀਂ ਅੱਗੋਂ ਦਿਸਦੇ ਕੋਈ ਨੀ ਪਿਆ, ਹੁਣ ਦਿਸੇ ਆ ਨਾ। ਓ ਬਿਸਮਿਲ੍ਲਾ ਓ ਬਿਸਮਿਲ੍ਲਾ। ਕੈਮਰਾ ਥੋੜਾ ਜਿਹਾ ਨਜ਼ਦੀਕ ਗਿਆ ਹੋਇਆ ਤੇ ਅਸੀਂ ਫਲੈਸ਼ ਲਾਈਟ ਦੀ ਬੈਕ ਸਾਈਡ ਤੇ ਆ, ਤੇ ਮਤਲਬ ਕੈਮਰੇ ਦੀ ਬੈਕ ਸਾਈਡ ਤੇ ਆ ਨਾ, ਤੇ ਇਸ ਵਜ੍ਹਾ ਤੋਂ ਉਹਨੂੰ ਨਜ਼ਰ ਨਹੀਂ ਸੀ ਆ ਰਿਹਾ ਕਿ ਮੇਰੇ ਨਾਲ ਕਿਹੜਾ ਬੰਦਾ ਇੱਥੇ ਕਿਸ ਅੰਦਾਜ਼ ਨਾਲ ਗੱਲ ਕਰਦਾ ਪਿਆ। ਇਸ ਵਜ੍ਹਾ ਤੋਂ ਨਾ ਉਹ ਚਿਹਰੇ ਤੇ ਜਿਹੜੀ ਹੈ ਨਾ ਥੋੜੀ ਜਿਹੀ ਹੈਰਾਨਗੀ ਲੈ ਕੇ ਆ ਗਈ, ਤੇ ਪਰੇਸ਼ਾਨ ਜਦੋਂ ਉਹਨੂੰ ਮੈਂ ਇਸ ਤਰ੍ਹਾਂ ਨਜ਼ਰ ਆ ਗਿਆ। ਹਾਂਜੀ ਬੋਲੋ ਜੀ। ਗੱਲਾਂ ਕਰੀਏ ਹਾਂ, ਫਿਰ ਗੱਲਾਂ ਸ਼ੁਰੂ ਕਰ ਲਈਆਂ ਔਰ ਹੱਸਣਾ ਸ਼ੁਰੂ ਕਰ ਲਿਆ। ਮੈਂ ਯਾਰ ਰੱਖੀ ਨਾ ਵਜੇ, ਚਲ ਰੱਖ, ਜਲਦੀ ਆ ਜਾ, ਫਿਰ ਹਾਂ ਜਲਦੀ ਰੱਖ ਕੇ ਆ ਜਾ, ਜਲਦੀ ਰੱਖ ਕੇ ਆ, ਆਖ ਮੁਝੇ ਉਠਾ ਲੋ, ਪਾਪਾ ਨੇ ਅਭੀ ਬਹੁਤ ਸਾਰੇ ਕਾਮ ਕਰਨੇ ਹੈ। ਓਏ ਬਿਸਮਿਲ੍ਲਾ, ਓਏ ਬਿਸਮਿਲ੍ਲਾ, ਓਏ ਬਿਸਮਿਲ੍ਲਾ, ਓਏ ਬਿਸਮਿਲ੍ਲਾ, ਸ਼ਾਲਾ ਛੱਡ। ਓਏ ਅੱਖੇ ਬੰਦ ਹੋ ਗਈ ਫੈਜ਼ਾ ਕੀ, ਅੱਖੇ ਬੰਦ ਹੋ ਗਈ ਐਸੇ। ਚਲੋ ਮਾਮਾ ਕੇ ਪਾਸ ਆ ਜਾਓ। ਫੈਜ਼ਾ ਬੀਬੀ ਕਿਆ ਕਰ ਰਹੇ ਹੋ? ਐ ਜੀ ਜਰਸੀ ਜਿਹੜੀ ਹੈ ਨਾ ਇਹਨੇ ਐਜ਼ਾ ਦੀ ਪਾਈ ਹੋਈ ਹੈ, ਮਾਸ਼ਾਅੱਲਾ। ਐਜ਼ਾ ਜਦੋਂ ਇਹਦੀ ਜਿਹੜੀ ਸੀ ਉਸ ਟਾਈਮ ਦੀ ਇਹ ਜਰਸੀ ਜਿਹੜੀ ਹੈ ਨਾ ਇਹ ਪਈ ਸੀ। ਇਹ ਕਾਫੀ ਟਾਈਮ ਜਿਹੜਾ ਨਾ ਇਹ ਰਹੀ ਵੀ ਗਾਇਬ ਹੈ, ਤੇ ਇਹ ਪੁੱਤਰ ਜੇਬ ਵਿੱਚ ਤਾਂ ਆਈ ਕੁਛ ਵੀ ਨਹੀਂ, ਜੇਬ ਤੇ ਖਾਲੀ ਹੈ, ਜੇਬ ਖਾਲੀ ਹੈ ਬੇਟੇ। ਕੋਈ ਚੀਜ਼ ਹੈ ਜੇਬ ਵਿੱਚ? ਕੋਈ ਚੀਜ਼ ਕਹਾਣੀ ਹੈ ਜੇਬ ਵਿੱਚ? ਪੈਸੇ ਦੇਵਾਂ? ਪੈਸੇ ਦੇਵਾਂ? ਇਹ ਲੋ, ਪਕੜੋ, ਪੈਸੇ ਲੈ ਲੋ, ਚੀਜ਼ੀ ਲੈ ਲੈਣਾ, ਚੀਜ਼ੀ ਲੈ ਲੈਣਾ ਬੇਟੇ। ਕਿਤਨੇ ਪੈਸੇ ਚਾਹੀਏ? ਜ਼ਿਆਦਾ ਚਾਹੀਏ? ਪਕੜਦੀ ਦੁਬਾਰਾ ਛੱਡ ਕੇ ਫਿਰ ਪਕੜੇਗੀ। ਲੈ ਲੋ ਪੁੱਤਰ, ਮੈਂ ਛੱਡੇ ਨਹੀਂ ਵੀ ਹਾਲੇ, ਗਿਰ ਜਾਣੇ ਨੇ, ਪਕੜ ਲਾ। ਲੋ ਗਿਰ ਗਏ, ਚਲੋ ਇਹ ਡਾਲ ਲੋ ਇਧਰ, ਠੀਕ ਹੈ। ਪਹਿਲੀ ਪਹਿਲੀ ਜੇਬ ਆਪਕੀ ਲੱਗੀ ਹੈ, ਤੋ ਪਹਿਲੀ ਪਹਿਲੀ ਜੇਬ ਖਾਲੀ ਨਹੀਂ ਹੋਣੀ ਚਾਹੀਏ। ਇਹ ਪਹਿਲੀ ਆਜ ਪਹਿਲਾ ਸੂਟ ਜੋ ਨਾ ਐਸਾ ਇਸਨੇ ਪਹਿਨਾ ਹੈ ਕਿ ਜਿਸਕੇ ਸਾਥ ਜੋ ਨਾ ਜੇਬ ਲੱਗੀ ਹੋਈ ਹੈ, ਤੋ ਮੈਨੇ ਕਿਹਾ ਜੇਬ ਮੇਂ ਕੁਛ ਨਾ ਡਾਲ ਦੇਤੇ ਹੈ ਬੀਬੀ ਕੇ। ਬੇਗਮ ਵੀ ਜਿਹੜੀ ਹੈ ਨਾ ਅੱਜ ਉਹ ਵੀ ਮਾਸ਼ਾਅੱਲਾ ਫਰੈਸ਼ ਲੱਗਦੀ ਵੀ ਹੈ, ਤੁਸੀਂ ਤਬੀਅਤ ਇਹਦੀ ਚੈੱਕ ਕਰੋ। ਅਤੇ ਮੈਂ ਇਹਨੂੰ ਅਕਸਰ ਕਹਿੰਦਾ ਕਿ ਇਸ ਤਰ੍ਹਾਂ ਦਾ ਦੁਪੱਟਾ ਜਿਹੜਾ ਨਾ ਉਹ ਪਾਇਆ ਕਰ, ਉਹ ਬਿਲਕੁਲ ਮਿੱਟੀ ਰੰਗ ਦਾ ਤੂੰ ਦੁਪੱਟਾ ਦੀ ਚਾਦਰ ਲੈ ਲੈਣੀ, ਉਹਦੇ ਵਿੱਚ ਜਿਹੜਾ ਨਾ ਤਸਵੀਰ ਇੰਨੀ ਕੋਈ ਖਾਸ ਅੱਛੀ ਨਹੀਂ ਲੱਗਦੀ। ਇਹ ਅਸ਼ੋਕ ਕਲਰ ਰੰਗਦਾਰ ਜਿਹੜਾ ਨਾ ਨੀਲਾ ਪੀਲਾ ਰੱਤਾ ਖੱਟਾ ਜਿਸ ਤਰ੍ਹਾਂ ਦਾ ਵੀ ਹੋਵੇ ਉਹ ਖੂਬਸੂਰਤ ਲੱਗਦਾ। ਅਤੇ ਬੇਬੀ ਮਾਸ਼ਾਅੱਲਾ ਜੀ ਪਹਿਲੀ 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 ਜੇਬ ਖਰਚੀ ਮੁਬਾਰਕ, ਠੀਕ ਹੈ। ਅੱਛਾ ਅਬ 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 ਸਲੂਟ ਤੋਂ ਬਣਦਾ ਹੈ, ਅਬ ਸਲੂਟ ਤੋਂ ਬਣਦਾ ਹੈ, ਵੈਰੀ ਗੁੱਡ। ਕਹਿਣੇ ਸੇ ਪਹਿਲੇ ਹੀ ਇਹ ਕਿਆ ਹੁਆ? ਪੰਡਾ ਬਨ ਬਨ ਪਿਆਰ, ਅੱਲਾ ਹਾਫਿਜ਼। ਤੁਸੀਂ ਚੈੱਕ ਕਰ ਸਕਦੇ ਹੋ ਜੀ, ਐਜ਼ਾ ਫੈਜ਼ਾ ਜਿਹੜੀ ਹੈ ਨਾ ਮਾਸ਼ਾਅੱਲਾ ਫੁੱਲ ਟ੍ਰੇਨ ਹੋ ਗਈ ਹੈ, ਤੇ ਜਦੋਂ ਵੀ ਉਹਨੂੰ ਕਹਿਣਾ ਨਾ ਪੰਡਾ ਬਨ ਬਨ ਪਿਆਰ, ਉਹ ਸਿੱਧਾ ਹੱਥ ਲੈ ਜਾਂਦੀ ਹੈ ਇੱਥੇ, ਆਉਂਦੀ ਅੱਲਾ ਅੱਲਾ ਹਾਫਿਜ਼। ਤੇ ਬੇਗਮ ਅੱਜ ਕੀ ਪਕਾਉਣਾ? ਮਤਲਬ ਇੰਜ ਦਾ ਪਕਾਵੀਏ ਜਿਵੇਂ ਦਾ ਦੁਨੀਆ ਚ ਕਿਸੇ ਨਾ ਕੀਤਾ ਹੋਵੇ, ਕੋਈ ਇੰਜ ਦੀ ਚੀਜ਼ ਕਿ ਜਿਹੜੀ ਦੁਨੀਆ ਚ ਕਿਸੇ ਨਾ ਹੋਵੇ ਵੀ ਠੀਕ, ਹਲਾਲ ਚੀਜ਼ ਹੋਣੀ ਸਾਰੀ ਗੱਲ, ਆਪਾਂ ਹੁਣ ਮੁਸਲਮਾਨ ਹੈ ਤੇ ਉਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਨਾ, ਲੇਕਿਨ ਇੱਕ ਦੁਨੀਆ ਵਿੱਚ ਉਸ ਤਰੀਕੇ ਦਾ ਕਿਸੇ ਨਾ ਪਕਾਇਆ ਨਾ ਹੋਵੇ, ਆ ਕੋਈ ਸਟਾਈਲ ਕੋਈ ਕੋਈ ਨਾ ਤਰੀਕਾ ਇਸ ਤਰ੍ਹਾਂ ਦਾ ਹੋਵੇ ਨਾ, ਬਾਕੀ ਚੀਜ਼ ਤੇ ਉਹ ਹੀ ਪਕਾਣੀ ਹੈ ਨਾ। ਫਿਰ ਇੰਜ ਕਰੀਏ ਸਾਰੀ ਸਬਜ਼ੀ ਕੱਟ ਕੇ ਨਾ, ਹਾਂ ਤੇ ਚਾਵਲ ਵੀ ਸਬਜ਼ੀ ਵੀ ਇਕੱਠੀ ਪਾ ਦੇਈਏ, ਹਾਂ ਤੇ ਉਹਨੂੰ ਪਕਾ ਲੈ, ਫਿਰ ਉਹ ਤਾਂ ਨਹੀਂ ਨਾ ਕਿਸੇ ਪਕਾਈ ਹੋਣੀ। ਮੈਂ ਇੱਕ ਹੋਰ ਮੇਰੇ ਜ਼ਿਹਨ ਵਿੱਚ ਆਈ ਖੜੀ ਇੱਕ ਚੀਜ਼, ਮੈਂ ਨਾ ਜੀ ਮੈਂ ਚਾਹੁੰਦਾ ਕਿ ਆਲੂ ਜਿਹੜੇ ਨਾ ਉਹਨਾਂ ਨੂੰ ਬੰਦਾ ਅੱਛੀ ਤਰ੍ਹਾਂ ਸਾਫ਼ ਕਰ ਲਵੇ, ਧੋ ਲਵੇ ਕੱਟਣ ਤੋਂ ਪਹਿਲੇ, ਕੜਾਹੀ ਦੇ ਵਿੱਚ ਨਮਕ ਨਮਕ ਥੱਲੇ ਅੱਗ ਬਾਲ ਦੇਵੇ, ਆਲੂਆਂ ਨੂੰ ਵਿੱਚ ਚੰਗੀ ਤਰ੍ਹਾਂ ਜਿਹੜਾ ਨਾ ਬੰਦਾ ਭੁੰਨ ਦੇਵੇ, ਜਿਸ ਤਰ੍ਹਾਂ ਛਲੀਆਂ ਨਹੀਂ ਭੁੰਨਦੇ ਪਠਾਨ ਜਾਂ ਦਾਣੇ ਭੁੰਨਦੇ ਨੇ, ਇਸ ਤਰ੍ਹਾਂ ਆਲੂ ਨੂੰ ਚੰਗੀ ਤਰ੍ਹਾਂ ਜਿਹੜਾ ਨਾ ਬੰਦਾ ਭੁੰਨ ਕੇ, ਔਰ ਉਸ ਤੋਂ ਬਾਅਦ ਫਿਰ ਉਹ ਆਲੂ ਕੱਟ ਕੇ ਸਬਜ਼ੀ 'ਚ ਪਾਈਏ, ਅਤੇ ਮੈਂ ਨਾ ਜੀ ਉਹਦਾ ਟੇਸਟ ਹੀ ਜਿਹੜਾ ਨਾ ਉਹ ਅਲੱਗ ਹੋਏਗਾ। ਅਤੇ ਹੁਣ ਮੈਂ ਇਹ ਮਸ਼ਵਰਾ ਕਰਨਾ ਬੇਗਮ ਨਾਲ ਵੀ ਇਸ ਤਰ੍ਹਾਂ ਦਾ ਤਰੀਕਾ ਠੀਕ ਹੈ ਕਿ ਨਹੀਂ? ਅੱਛਾ ਅੱਛਾ
ਆਂਡਿਆਂ ਦੇ ਤਾਂ ਡਕਰੇ ਨੀ ਨਾ ਹੋਣੇ, ਆਂਡਿਆਂ ਦੇ ਇਸ ਤਰ੍ਹਾਂ ਡਕਰੇ ਨੀ ਹੋਣੇ, ਆਂਡਿਆਂ ਦੇ ਇਸ ਤਰ੍ਹਾਂ ਡਕਰੇ ਹੋਣੇ ਨੇ ਅਗਰ ਤੁਸੀਂ ਸਾਲਣ ਪਕਾ ਲਿਆ, ਆਂਡੇ ਉਬਾਲ ਕੇ ਤੇ ਉਹਨਾਂ ਨੂੰ ਛਿਲ ਕੇ ਰੱਖ ਲੈਣਾ। ਆਲੂ ਮਟਰ ਜਿਸਲ ਪੱਕ ਜਾਣਗੇ ਨਾ, ਪੱਕਾ ਕੇ ਜਦੋਂ ਥੱਲੇ ਉਤਾਰ ਲਵਾਂਗੇ ਨਾ, ਤੇ ਉਹਨਾਂ ਨੂੰ ਕੱਟ ਕੇ ਅੰਡਿਆਂ ਨੂੰ ਸਾਈਡ ਤੇ ਰੱਖ ਕੇ ਫਿਰ ਜਿਵੇਂ ਜਿਹਨੂੰ ਦੇਣੇ ਨਾ ਕੌਲੀ 'ਚ ਪਾ ਕੇ ਬਰਤਨ 'ਚ, ਉੱਥੇ ਫਿਰ ਆਂਡਾ ਉੱਤੇ ਪਾਉਣਾ। ਅਗਰ ਉਹਨੂੰ ਵਿੱਚੇ ਕੱਟ ਕੇ ਪਾ ਦਿਆਂਗੇ ਨਾ ਤਾਂ ਸਾਰੇ ਵਿੱਚ ਗੁੱਲ ਜਾਵੇਗੀ, ਜ਼ਰਦੀ ਜ਼ੁਰਦੀ ਦੇ ਵਿੱਚ ਗੁੱਲ ਜਾਣੀ ਹੈ ਨਾ, ਅਤੇ ਜਿਹੜੀ ਦੂਸਰੀ ਹੈ ਸਫੈਦੀ ਉਹ ਵੀ ਸਾਰੀ ਮਿਕਸ ਮੁਕਸ ਹੋ ਜਾਣੀ ਹੈ, ਉਹ ਬਿਲਕੁਲ ਗਾੜਾ ਜਿਹਾ ਕੰਮ ਹੋ ਜਾਣਾ। ਆਲੂ ਉਹ ਲੇਕਿਨ ਉਹ ਛੋਟੇ ਆਲੂ ਮੈਨੂੰ ਤਾਂ ਜ਼ਿਆਦਾ ਮਜ਼ੇਦਾਰ, ਉਹ ਬੁੱਝਦੇ ਵੀ ਠੀਕ ਨੇ, ਲੇਕਿਨ ਹੁਣ ਆਪਣੇ ਕੋਲ ਆਲੂ ਵੱਡੇ ਪੈਣੇ, ਲੇਕਿਨ ਹੁਣ ਜੇ ਕੋਈ ਆਏਗਾ ਨਾ ਫੇਰੀ ਵਾਲਾ ਤੇ ਆਲੂ ਲਵਾਂਗੇ ਨਾ ਛੋਟੇ ਜਿਹੜੇ ਆਲੂ ਇਸ ਸਾਈਜ਼ ਦੇ ਹੁੰਦੇ ਨਾ, ਇਹ ਮਤਲਬ ਇੱਕ ਇੱਕ ਛਿਟਾਂਕ ਦਾ ਜਿਹੜਾ ਹੋਏਗਾ ਆਲੂ, ਇਸ ਤੋਂ ਜ਼ਿਆਦਾ ਵਜ਼ਨੀ ਨਾ ਹੋਵੇ, ਉਹ ਵਾਲਾ ਆਲੂ ਲੈ ਕੇ ਨਾ ਤਾਂ ਉਸ ਆਲੂ 'ਤੇ ਉਹਨੂੰ ਬੁੰਨ ਕੇ ਨਾ ਚੰਗਾ, ਉਹ ਵੈਸੇ ਵੀ ਖਾਣ ਨੂੰ ਬੜਾ ਮਜ਼ੇਦਾਰ ਲੱਗਦਾ, ਇਹ ਵੀ ਜ਼ਿਹਨ 'ਚ ਰੱਖੀ, ਮਤਲਬ ਨਮਕ 'ਚ ਬੁੰਨਿਆ ਹੋਇਆ, ਅੱਗ 'ਤੇ ਬੁੰਨਿਆ ਹੋਰ ਚੀਜ਼ ਹੈ, ਨਮਕ 'ਚ ਬੁੰਨਿਆ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ ਨਾ, ਫਿਰ ਨਮਕ 'ਚ ਬੁੰਨ ਕੇ ਉਹਨੂੰ ਖਾਓ, ਕਿਆ ਬਾਤ ਹੈ। ਪਰ ਹੱਲ ਕਰੇ ਹਾਂ ਜੀ, ਫਾਇਜ਼ਾ ਬੇਟੇ ਅੱਜ ਕਿਆ ਪਕਾਨਾ ਹੈ? ਨਹੀਂ ਅਭੀ ਮੈਨੇ ਸਲੂਟ ਨਹੀਂ ਕਰਵਾਨਾ, ਕੈਮਰਾ ਯਾਰ ਆਜ ਆਪਣੇ ਕੈਨ ਕੈਬ ਕਿਸ ਕੀ ਬਣੀ ਹੋਈ ਹੈ ਲੜੀ ਜਾਂਦਾ ਮੇਰੇ ਨਾਲ, ਉਹ ਕਾ ਦਾਲ ਆਇਆ ਹੋਵੇ ਤੇਰੇ ਪੈਸਿਆਂ ਦਾ, ਕਿੰਨੇ ਦਾਲ ਜਿਹੜੇ ਫੈਜ਼ਾ ਜਿਹੜੇ ਬੇਟੇ ਮੈਂ ਤੈਨੂੰ ਰਾਤੀ ਜੇਬ ਖਰਚ ਦਿੱਤੇ ਸੀ ਹੈ ਨਾ, ਉਹਨਾਂ ਦਾ ਕੋਈ ਪਤਾ ਕਿੱਧਰ ਗਏ, ਉਹ ਕਿਸ ਬਾਈ ਨੇ ਨਿਕਾਲੇ, ਐਜ਼ਾ ਨੇ ਜਾਂ ਬਿਲਾਲ ਨੇ? ਉਹਨੂੰ ਨਹੀਂ ਪਤਾ, ਉਹ ਬਸ ਪੰਡਾ ਬਨ ਬਨ ਕਰਦੀ ਸੀ ਕਮਰੇ ਗੇਮਦੀ ਹੈ, ਪੰਡਾ ਬਨ ਬਨ ਪਿਆਰ ਆ ਜਾ ਪਾਪੀ ਤੇਰੀ ਸਿੰਨੀ ਹੈ ਨਾ ਮੇਰੀ ਕੈਬ ਪੈਣੀ ਹੈ ਨਾ, ਆ ਜਾ ਮੰਮਾ ਕੀ ਤਰਫ ਜਾਣਾ ਜਾਣਾ ਮੰਮਾ ਕੀ ਤਰਫ ਹੁਣ ਕਿਹਦੇ ਤੇ ਨਜ਼ਰ ਪਾਏਗੀ, ਜਾਣਾ ਮੰਮਾ ਕੀ ਤਰਫ, ਇਧਰ ਦੇਖੋ ਮੇਰੀ ਤਰਫ, ਨਹੀਂ ਉਹ ਕਾਂ ਵੀ ਨਹੀਂ ਪੀ, ਮੰਮਾ ਕੀ ਤਰਫ ਜਾਣਾ, ਆ ਜਾਓ ਆ ਜਾਓ ਬੇਗਮ ਸਾਹਿਬ ਜਿਹੜੀ ਇਹਨੇ ਜੀ ਉਹ ਭਾਂਡੇ ਵੀ ਧੋ ਰਹੀ ਹੈ ਤੇ ਨਾਲ ਨਾਲ ਤੁਸੀਂ ਚੈੱਕ ਕਰੋ ਫੋਨ ਵੀ ਜਿਹੜਾ ਨਾ ਉਹ ਵੀ ਜਾਰੀ ਹੈ, ਚਲੋ ਜਲਦੀ ਸੂਰਜ ਦਾ ਕੋਈ ਹਾਲੇ ਤੀਕਰ ਟਿਕਾਣੇ ਦਾ ਪਤਾ ਕੋਈ ਨਹੀਂ ਕਿ ਇਸ ਟਾਈਮ ਕਿੱਥੇ ਸੂਰਜ ਜਿਹੜਾ ਨਾ ਉਹ ਹੈ, 10 ਦਾ ਟਾਈਮ ਹੋ ਗਿਆ ਤਕਰੀਬਨ ਇਸ ਜਗ੍ਹਾ ਤੇ ਹੋਏਗਾ ਸੂਰਜ, ਬਹਰਹਾਲ ਹਾਲੇ ਤੀਕਰ ਪਤਾ ਕੋਈ ਨਹੀਂ ਕਿ ਕਿਹੜੀ ਜਗ੍ਹਾ ਤੇ ਹੈ, ਤੇ ਮੈਂ ਜਿਹੜਾ ਨਾ ਦੁਕਾਨ ਦੀ ਅੱਜ ਓਵਰਹਾਲਿੰਗ ਕਰਦਾ ਪਿਆ ਕਿਉਂਕਿ ਬਾਜ਼ੂਕਾਤ ਜਿਹੜਾ ਨਾ ਰਵਾਇਤੀ ਸਫਾਈ ਤੇ ਜਿਹੜੀ ਹੈ ਉਹ ਹੋ ਜਾਂਦੀ ਹੈ ਸਾਡੀ, ਲੇਕਿਨ ਅੱਜ ਜਿਹੜਾ ਨਾ ਮੈਂ ਇਹ ਸਾਰਾ ਕਚਰਾ ਵਗੈਰਾ ਜਿਹੜਾ ਹੈ ਇਹ ਕਬਾੜ 'ਚ ਵਿਕ ਜਾਂਦਾ, ਮਤਲਬ ਗੱਤੇ ਛੱਤੇ ਵਾਲੇ ਜਿਹੜੇ ਨਾ ਉਹ ਆਉਂਦੇ ਨਾ ਰੱਦੀ ਰੁੱਦੀ ਵਾਲੇ ਉਹ ਲੈ ਜਾਂਦੇ ਨੇ, ਇਹ ਸਾਰਾ ਕੁਝ ਕੱਢਿਆ ਬਿਸਕੁਟ ਜਿਹੜੇ ਨਾ ਖਾਲੀ ਹੁੰਦੇ ਨਾ ਇਹ ਵਾਲੇ, ਤਾਂ ਫਿਰ ਇੱਥੇ ਖਾਲੀ ਡੱਬਾ ਜਿਹੜਾ ਨਾ ਰੱਖੀ ਰੱਖੀਦਾ ਤਾਂ ਇਕੱਠਾ ਫਿਰ ਜਾਂ ਕਿਸੇ ਤੋੜੇ ਛੋੜੇ 'ਚ ਪੈਕ ਕਰਕੇ ਅਤੇ ਰੱਖ ਦੇਈਦਾ, ਜਦੋਂ ਕੋਈ ਰੱਦੀ ਛੱਦੀ ਵਾਲਾ ਆਉਂਦਾ ਤਾਂ ਫਿਰ ਅਸੀਂ ਉਹਨੂੰ ਜਿਹੜਾ ਨਾ ਇਹ ਦੇ ਦਿੰਦੇ ਹਾਂ। ਬਾਕੀ ਇਹ ਕੁਛ ਸੇਲ ਮੈਂ ਕਰ ਦਿੱਤੀ ਹੈ, ਚਾਵਲ ਦੀ ਫਸਲ ਆਈ ਇਹ ਮੈਂ ਕੁਝ ਸੇਲ ਕਰ ਦਿੱਤੀ ਆਈ, ਅਤੇ ਕੁਝ ਜਿਹੜੀ ਨਾ ਹਾਲੇ ਪਈ ਹੈ ਇਹ ਵੀ ਹੁਣ ਮੈਂ ਸੇਲ ਕਰਨੀ ਹੈ, ਇਹ ਥੋੜ੍ਹੀ ਥੋੜ੍ਹੀ ਵੀ ਬੋਰੀਆਂ 'ਚ ਜਿਸ ਤਰ੍ਹਾਂ ਦੁਕਾਨ 'ਤੇ ਜਿਹੜੀ ਨਾ ਆਉਂਦੀ ਹੈ ਨਾ, ਕੋਈ ਕਿਲੋ ਲੈ ਆਇਆ, ਕੋਈ 2 ਕਿਲੋ ਲੈ ਆਇਆ, ਕੋਈ 4 ਕਿਲੋ ਲੈ ਆਇਆ, ਕੋਈ 10 ਕਿਲੋ ਲੈ ਆਇਆ, ਅਤੇ ਇਸ ਤਰ੍ਹਾਂ ਫਿਰ ਅਸੀਂ ਨਾ ਉਹ ਲੈਂਦੇ ਰਹਿੰਦੇ ਹਾਂ, ਜਿਹਦੇ ਵਿੱਚ ਆਪਣਾ ਤੁਸੀਂ ਚੈੱਕ ਕਰ ਸਕਦੇ ਹੋ ਮੱਕੀ ਹੈ, ਇਸੇ ਤਰ੍ਹਾਂ ਹੀ ਇਹਦੇ ਵਿੱਚ ਮੂੰਜੀ ਹੈ, ਮਤਲਬ ਚਾਵਲ ਦੀ ਫਸਲ ਹੈ, ਇਹ ਵਾਲੀ ਗੰਦਮ ਹੈ, ਇਹ ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਜਿਹੜੇ ਨਾ ਉਹ ਆਉਂਦੀ ਰਹਿੰਦੀ ਹੈ ਅਤੇ ਫਿਰ ਇਕੱਠੀ ਹੁੰਦੀ ਰਹਿੰਦੀ ਹੈ, ਅਤੇ ਇਹ ਕੁਝ ਜਿਹੜਾ ਨਾ ਸਾਡੇ ਚੂਹੇ ਜਿਹੜੇ ਨਾ ਬਾਹਰ ਜਿਹੜੀ ਡੋਲ ਡੋਲ ਕੇ ਨਾ ਕੱਟ ਕੱਟ ਕੇ ਉਹ ਲੈ ਜਾਂਦੇ ਨੇ, ਸਫਾਈ ਜਿਹੜੀ ਹੈ ਨਾ ਜੀ ਉਹ ਮੈਂ ਥੱਲੇ ਵਾਲੇ ਹਿੱਸੇ ਦੀ ਕਰ ਲਈ ਹੈ, ਕਚਰਾ ਜਿਹੜਾ ਨੇ ਇੱਕ ਸਿਗਰ 'ਤੇ ਰੱਖਿਆ, ਇਹਨੂੰ ਕਿਸੇ ਨਾ ਤਾਂਬੀ ਸ਼ਾਮੀ ਚੁੱਕ ਕੇ ਅਤੇ ਜਿਹੜੇ ਆ ਕਾਗਜ਼ ਕੁਗਜ਼ ਨੇ ਇਹ ਜਲਾਉਣ ਦੇ ਕੰਮ ਆ ਜਾ ਸਨ, ਅਤੇ ਬਾਕੀ ਜਿਹੜੀ ਮਿੱਟੀ ਵਿੱਚ ਹੋਣੀ ਹੈ ਨਾ ਉਹ ਸਾਰੀ ਜਿਹੜੀ ਹੈ ਉਹ ਬਾਹਰ ਛੱਡ ਦਿਆਂਗੇ, ਔਰ ਤੁਸੀਂ ਚੈੱਕ ਕਰੋ ਕਿ ਰੋਜ਼ਾਨਾ ਇੰਨੀ ਇਸ ਤੋਂ ਜ਼ਿਆਦਾ ਮਿੱਟੀ ਹੁੰਦੀ ਹੈ ਜਿਹੜੀ ਰੋਜ਼ਾਨਾ ਜਿਹੜੀ ਹੈ ਨਾ ਇੱਥੋਂ ਹੋ ਜੋ ਕੇ ਹੱਟੀ ਦੀ। ਓਏ ਕਿਹੜਾ ਬੰਦਾ ਉੱਠੀ ਬੈਠਾ ਬਈ,
ਫਾਇਜ਼ਾ ਬੀਬੀ ਉੱਠੀ ਬੈਠੀ ਹੈ, ਸੁੱਤੀ ਪਈ ਸੀ। ਮਾਸ਼ਾਅੱਲਾ ਮਾਸ਼ਾਅੱਲਾ, ਤੋ ਆਪਕੇ ਬਾਲ ਕੈਸੇ ਲੱਗ ਰਹੇ ਹੈ? ਇਹ ਕਹੀਂ ਸੇ ਬੜੇ ਹੈ, ਕਹੀਂ ਸੇ ਛੋਟੇ ਹੈ। ਅਬ ਯੇ ਬਾਲੋਂ ਕੋ ਦੇਖਨੇ ਤੋ ਦੋ, ਮੈਂ ਜੈਸੇ ਜੈਸੇ ਮੋਬਾਈਲ ਉੱਪਰ ਕਰ ਰਹਾ ਹੂੰ, ਵੋ ਆਪਣਾ ਚਿਹਰਾ ਉੱਪਰ ਕਰ ਰਹੀ ਹੈ। ਓ ਵੈਲ, ਬਾਲੋਂ ਕੋ ਤੋ ਦੇਖਨੇ ਦੋ। ਹਾਂ ਯੇ ਮਾਸ਼ਾਅੱਲਾ, ਵੋ ਕੌਣ ਆ ਗਿਆ? ਓਏ ਇਹ ਕਿਹੜਾ ਆ ਗਿਆ? ਨਾ ਸਕੂਲ ਸੇ ਆ ਗਿਆ ਵਾਪਸ? ਇਧਰ ਆਓ ਮੇਰੀ ਤਰਫ, ਮਿਲਤੇ ਨਹੀਂ ਹੈ तो आप जी जर्सी किधर है? ओरी टुरिया का आपकी जर्सी? तो जर्सी क्यों को तारी होती? ओ अगु लबड़ी बहन को जो पर इधर, तो पहले मेरी बात सुन लो। अच्छा होगी मिलनी, अब मेरी बात सुनो, जर्सी क्यों उतारी हुई आपने? इसलिए उतारी है, मुझे यहाँ पर लगती है। क्या लगती है? जर्सी। देखो ऐसा, मेरी बात सुनो, ये बिल्कुल भी अच्छी बात नहीं है, ठीक है? अभी से जर्सी पहनो, अभी से। ये देखे जी, फायजा जो है ना, वो माशाल्लाह उधर देख रही है नात, वो मेरी बात सुनना शुरू हो गई। वो नात देखो बेटे, पीछे थोड़ा सा हंस रहा हूँ। देखे जी देखे, हाँ जी ਨਜ਼ਰ ਬ ਨਜ਼ਰ ਇਧਰ ਵੀ ਦੇਖਤੀ ਹੈ ਔਰ ਉਧਰ ਖਾਣਾ ਵੀ ਖਾ ਰਹੀ ਹੈ, ਨਜ਼ਰ ਉਸਕੀ ਮੋਬਾਈਲ ਪੇ ਹੀ ਹੈ, ਇਧਰ ਉਧਰ ਕੀ ਬਾਤੇ ਸੁਣਤੀ ਹੈ ਔਰ ਉਸਕੇ ਬਾਅਦ ਫਿਰ ਮੋਬਾਈਲ ਪੇ ਹੋ ਜਾ। ਜਿਹੜੀ ਚੀਜ਼ ਵੀ ਫੈਜ਼ਾ ਨੂੰ ਜਿਹੜੀ ਹੈ ਨਾ ਉਹ ਦੇ ਰਹੇ ਹੋਈ ਹੈ ਨਾ, ਜਾਂ ਉਹਦੇ ਉਹਨੂੰ ਵੈਸੇ ਖਿਡਾਉਣ ਵਾਸਤੇ ਜਾਂ ਕਿਸੇ ਵੀ ਤਰੀਕੇ ਨਾਲ, ਤੇ ਇਹ ਜਿਹੜੀ ਹੈ ਨਾ ਇਹ ਕਹਿੰਦੀ ਹੈ ਕਿ ਮੈਂ ਕਰਾਂ ਇਹ ਨਾ ਕਰੇ, ਮਤਲਬ ਅਗਰ ਉਹਨੂੰ ਮੈਂ ਚੁੱਕਿਆ ਹੋਵੇ ਨਾ ਤੇ ਇਹ ਵੀ ਮੇਰੀ ਗੋਦੀ 'ਚ ਆ ਜਾਂਦੀ ਉਸੇ ਟਾਈਮ। ਹੁਣ ਉਹਨੂੰ ਜਿਹੜੇ ਨਾ ਦੁੱਧ 'ਚ ਥੋੜ੍ਹੇ ਜਿਹੇ ਬਿਸਕਿਟ ਜਿਹੜਾ ਨਾ ਉਹ ਮਿਕਸ ਕਰਕੇ ਨਾ ਤਾਂ ਉਹ ਉਹਨੂੰ ਖਿਲਾਇਆ ਜਾ ਰਿਹਾ, ਤੇ ਇਹਦਾ ਵੀ ਦਿਲ ਕਰਦਾ ਪਿਆ ਕਿ ਮੈਂ ਵੀ ਜਿਹੜਾ ਨਾ ਉਹ ਬਿਸਕੁਟ ਖਾਵਾਂ ਇਸੇ ਤਰੀਕੇ ਨਾਲ। ਉਹਦੇ ਵਿੱਚ ਵੀ ਇਹਨੇ ਆਪਣਾ ਹਿੱਸਾ ਲਿਆ। ਮਾਸ਼ਾਅੱਲਾ ਫੈਜ਼ਾ ਕੋ ਦੇਖੋ ਜੀ, ਫੈਜ਼ਾ ਕੋ ਜ਼ਰਾ ਚੈੱਕ ਕਰੋ, ਫੈਜ਼ਾ ਕੋ। ਆਪਕੋ ਕਿਆ ਸਮਝ ਆ ਰਹੀ ਹੈ? ਆਪਕੋ ਕਿਆ ਸਮਝ ਆ ਰਹੀ ਹੈ? ਆਪਕੋ ਸਮਝ ਆ ਰਹੀ ਹੈ? ਮਾਸ਼ਾਅੱਲਾ, ਹਾਂਜੀ ਆ ਰਹੀ ਸਮਝ। ਮਾਸ਼ਾਅੱਲਾ ਮਾਸ਼ਾਅੱਲਾ ਬੇਟੇ, ਅਸੀਂ ਜਾ ਰਹੇ ਹਾਂ ਇੱਥੇ ਮਸਾਇਆਂ ਲੈ ਥੋੜੇ ਜਿਹੇ ਪਰਦੇ ਸੀਨੇ ਆਣਗੇ, ਤੇ ਉਹਨੇ ਆਖਿਆ ਵੀ ਸਾਡੇ ਮਸ਼ੀਨ ਇੱਥੇ ਸੀ ਰੋ। ਮੈਂ ਕਿਹਾ ਬੜਿਆਂ ਦਿਆਂ ਬਾਅਦ ਬਾਹਰ ਕੰਮ ਕਰਨ ਜਾਣਾ ਪੈਂਦਾ ਪਿਆ, ਤੇ ਮੀਆਂ ਸਾਹਿਬ ਆਖਿਆ ਨਹੀਂ। ਮੈਂ ਕਿਹਾ ਚਲੋ ਉਹਨਾਂ ਕੋਲ ਅੱਗੇ ਵੀ ਪੈਸੇ ਲੈਣੇ ਨੇ ਤੇ ਹੁਣ ਆ ਕਾਰੇ ਵੀ, ਤੇ ਇਸ ਤੋਂ ਬਾਅਦ ਨਹੀਂ ਆ ਜਾਂਦੇ ਸੀ ਗਾਰੀ ਕਰ ਸਰ। ਤੁਸੀਂ ਪਿਛਲੀ ਵੀਡੀਓ 'ਚ ਵੇਖਿਆ ਨਾ ਕਾਫੀ ਸਾਰਾ ਜਿਹੜਾ ਨਾ ਕੰਮ ਆ, ਉਦੋਂ ਸ਼ਾਦੀਆਂ ਜਿਹੜੀਆਂ ਨਾ 5-7 ਸ਼ਾਦੀਆਂ ਹਨ, ਤੋ ਇਹਨਾਂ ਦੇ ਕਸਟਮਰ ਇਹਨਾਂ ਦੇ ਹਨ ਜਿਹੜੇ ਇਹਨਾਂ ਕੋਲ ਰੈਗੂਲਰ ਜਿਹੜਾ ਨਾ ਕੱਪੜਾ ਸਿਲਾਈ ਕਰਵਾਉਂਦੇ ਨੇ, ਤੇ ਉਹ ਜਿਹੜਾ ਨਾ ਉਹਨਾਂ ਦੇ ਹੁਣ ਕੁਛ ਮਜ਼ੀਦ ਵਾਲੇ ਸਿਲਾਈ ਥੋੜ੍ਹੀ ਜਿਹੀ ਰਹਿੰਦੀ, ਤੋ ਕਹਿ ਰਹੇ ਸਨ ਕਿ ਸਿਲਾਈ ਜਿਹੜੀ ਨਾ ਆ ਕੇ ਕਰ ਦਿਉ, ਤੋ ਮੈਂ ਉਹਨੂੰ ਕਿਹਾ ਸੀ ਕਿ ਉਹਨਾਂ ਨੂੰ ਕਿਹਾ ਕਿ ਇੱਥੇ ਭੇਜਦੇ, ਮੈਂ ਜਿਹੜੀ ਚੀਜ਼ ਵੀ ਭੇਜਣੀ ਇੱਥੇ ਸਿਲਾਈ ਕਰਕੇ ਨਾ ਤਾਂ ਉਹ ਆਪਣੀ ਲੈ ਜਾਣਗੇ, ਲੇਕਿਨ ਉਹਨਾਂ ਨੇ ਕਿਹਾ ਕਿ ਨਹੀਂ ਉਹ ਜਿਹੜਾ ਨਾ ਥੋੜ੍ਹਾ ਜਿਹਾ ਕੰਮ ਹੈ ਤਾਂ ਤੁਸੀਂ ਇੱਕ 2-4 ਘੰਟੇ ਵਾਸਤੇ ਜਿਹੜਾ ਨਾ ਉਹ ਆ ਜਾਓ, ਇੱਕ ਘੰਟਾ ਲੱਗਣਾ ਬਸ, ਘੰਟੇ ਸਵੇ ਦਾ ਜਾਂ ਡੇਢ ਘੰਟੇ ਦਾ ਕੰਮ ਜਿਹੜਾ ਨਾ ਉਹ ਹੈ ਤਾਂ ਤੁਸੀਂ ਆ ਕੇ ਨਾ ਮਿਹਰਬਾਨੀ ਤੇ ਤੁਸੀਂ ਕਰ ਦਿਓ, ਕਿਉਂਕਿ ਹੁਣ ਉਹਨਾਂ ਨੂੰ ਵੀ ਪਤਾ ਹੈ ਕਿ ਇਹਨਾਂ ਨੂੰ ਜਿਹੜਾ ਨਾ ਯੂਟਿਊਬ ਤੇ ਕੰਮ ਕਰਦੇ ਨੇ ਤੇ ਕਾਫੀ ਸਾਰਾ ਬਿਜ਼ੀ ਨੇ, ਲੇਕਿਨ ਉਹਨਾਂ ਨੇ ਰਿਕੁਐਸਟ ਕੀਤੀ ਹੈ ਤੇ ਮੈਂ ਕਿਹਾ ਵੀ ਚਲੋ ਘੰਟਾ ਡੇਢ ਘੰਟੇ ਵਾਸਤੇ ਤੂੰ ਜਾ ਚਲੀ ਜਾ ਤੇ ਕਰਕੇ ਆ ਜਾ, ਤੇ ਉਸ ਤੋਂ ਬਾਅਦ ਕਿਸੇ ਨੂੰ ਇਹ ਨਹੀਂ ਐਗਰੀ ਕਰਨਾ ਕਿ ਕਿਸੇ ਦੇ ਕੱਪੜੇ ਉਹਦੇ ਘਰ ਜਾ ਕੇ ਜਿਹੜਾ ਨਾ ਉਹ ਸਿਲਾਈ ਕਰਾਂਗੇ। ਇਸ ਵਿੱਚ ਤੂੰ ਕਿ ਜਿਹੜਾ ਵੀ ਅਗਰ ਕਿਸੇ ਨੇ ਕੱਪੜਾ ਸਿਲਾਈ ਕਰਵਾਉਣਾ ਹੈ ਤਾਂ ਉਹ ਇੱਥੇ ਆ ਭੇਜ ਦੇਵੇ, ਉਹਦੇ ਨਾਲ ਆਪਣਾ ਜਿਹੜਾ ਨਾਪ ਵਗੈਰਾ ਭੇਜ ਦੇਵੇ, ਉਹਦੇ ਕੱਪੜੇ ਜਿਹੜੇ ਨਾ ਸਿਲਾਈ ਹੋ ਜਾ ਸਨ। ਤੇ ਜੇ ਅਗਰ ਕੋਈ ਕਹੇ ਕਿ ਘਰ ਆ ਕੇ ਸਿਲਾਈ ਕਰਨਾ ਹੈ ਇੱਕ ਸੂਟ 10 ਸੂਟ ਜਾਂ ਜਿਤਨੇ ਵੀ ਹਨ,
सॉरी जी हुण नहीं टाइम है क्योंकि असीं अपना काम जिहड़ा ना करना हुंदा अपनी वीडियो दा जिहड़ा करना हुंदा घर दा काम करना हुंदा इस वजह तों ना साडे कोल हुण नहीं टाइम है ते माज़रत है थोड़ी जी मसरूफियत बन गई है इस वजह तू ना काफी देर जरा विलोग मतलब शूट ही नहीं कर सके तकरीबन 12 एक बजे की गल उस तो बाद हूँ तकरीबन टाइम हो गया चार दा तीन चार घंटे जरा ना कोई निजी मसरूफियत ही उनके जरा ना गुजारे ने ते टाइम जरा हो गया अज माशाल्लाह सारा दिन जरा ना जी धुप निकली कोई नहीं सूरज जरा ना हूँ तकरीबन इस पोजिशन से इतने होएगा इस टाइम के मुताबिक ना इस जगह पर लेकिन धुप जी है ना जी वो सारा दिन ही अज नहीं निकली कल माशाला सारा दिन धुप पई लेकिन अब सारा दिन जरा धुप नहीं निकली बहरहाल हूँ जरा ना जी हांडी रोटी का जरा है वो कर लगे हैं बेगम गई हुई थी थोड़ा उस टाइम दस्या पिछे कि किसी के घर कपड़े सिलाई कर उधर चली गई सी मैं दुकान पर बैठा तो कुछ जरा ना मेहमान आ गए हैं तो उन्होंने गप्पा मारद्या मारद इन्हें तकरीबन कुछ मसला इस तरह का हा कि तकरीबन दो तीन घंटे जरा ना वो गप्पा ही साढ़े लंघ गए पहले तो सोच रहा कि मैं सब्जियां वगैरह जरा ना इतने उगावगा लेकिन हूँ मेरा इरादा जरा चेंज हो रहा है क्योंकि इतने सब्जियां मैं नहीं उगा सकता उनकी वजह सिर्फ ये है कि एक तो काफ़ी सारे जरा ना सैडा तो दरवाजे जरा खुले होंगे ने दीवारा इधरों भी रस्ता तकरीबन बकरियां शकरियां लंघ आदि ने तो इधरों भी मुर्गियां शुरगियां जड़ियाँ ना लोगों दी भी आ वग जाने ने तो उन्होंने इतने होने नहीं देने तो मैं हूँ सोचता पाया कि मैं इस जगह तू लैके ना इस जगह तू लैके तो उन्हें तीकर ना इतने खुडे बना देव वाहवा सारे कोई मिट्टी शिट्टी बना के ना मतलब इस तरह के एक तरीके ना तो मैं कोई मुर्गी वाला जरा ना छोटा जहा कारोबार शुरू करा आया ये मेरा फैसला जरा यह ठीक है कि नहीं है क्योंकि मैं चूजे जड़े ना छोटे छोटे चूजे जड़े हैं वो मैं अगर ले लवा तो बाकी एक बुक भी मिलती है तो और उस अलावा यूट्यूब भी है उस अलावा होर भी काफ़ी सारे मेरे वेखन वाले भी हैं तो जड़े इस चीज़ को समझते जानते हैं तो वह मैं मशवरे भी देंदे रहेंगे तो तुम मैं ये लाजमी दसना है कि आया मेरा फैसला ठीक है कि नहीं है क्योंकि अगर वो ज़्यादा तादाद मुर्गियां वगैरह रखी जावन तो उन्होंने मैं कि बेनीफिट होएगा और अच्छा फैसला है कि नहीं है आटा जड़ा ना जी वह गुन्या जा रहा और सब्जी है साड़ी पई है आलू गाजर ये हम अभी पकान लगे हैं जैज आलू गाजर तो साढ़े सारे भैन भरा कहें कि तुम आलू गाजर तो इलावा भी कोई चीज़ लभदी है कि नहीं लभदी मजबूरी है जी की करिए रक्षे वाले लैके ये चीज़ा आते हैं तीन चार सब्जियां होंगे ने इस तरह वो सब्जियां इस तरह दिया कि जो ज्यादा देर जी ना अगर एक दिन नहीं भी विकदिया दूसरे दिन भी जी ना वो चल जावन तो साड़ी फिर मजबूरी है कि करिए फिर पेंडू जी चीज़ लभनी है वो ही पकानी है हाँ जी जी ना जी वो आलू के गाजर होंगी भी है तैयार वीडियो जी ना जी काफ़ी लंबी हो गई है तो हम थोड़े को इजाजत लेने क्योंकि थानू एक दो दिन के अंदर अंदर नाइट रूटीन भी थोड़े शेयर करेंगे इंशाल्लाह शाम के खाने तो भी लोग जरा स्टार्ट करेंगे और रात सौन तीकर अस की करने वो भी थोड़े शेयर करेंगे तो अज की वीडियो इतने खत्म करने मिलने तुम्हें सुबह नवी वीडियो तीकर सब दर्शन की पूरी फैमिली को इजाजत अपना बहुत सारा ख्याल रखना है दुआव याद रखना है पढ़ना बन बन प्यार अल्लाह हाफिज़।